ਕੰਧ ਸਾਡੀ ਨੂੰ ਮਾਰਦੀ। ਜੋ ਹਿਜਾਬ ਨੂੰ ਬੈਣ ਨਹੀਂ ਕਰਦੇ ਉਹ ਚੁੰਨੀਆਂ ਤਾਂ ਹੀ ਆਉਣਗੇ, ਫਿਰ ਚੁੰਨੀਆਂ ਤੋਂ ਗਾਂ ਵੱਧ ਕੇ ਹੱਥ ਪੱਗਾਂ ਨੂੰ ਉਹ ਪਾਉਣਗੇ। ਉਹ ਚੰਗੇ ਨਹੀਂ ਉਹ ਹੋ ਸਕਦੇ ਜੋ ਹੋਂਦ ਸਾਡੀ ਨੂੰ ਮਾਰਦੀ। ਇਹ ਆਖਰੀ ਮੌਕਾ ਪੰਜਾਬੀ ਹੋ, ਤੁਸੀਂ ਚੰਗੀ ਤਰ੍ਹਾਂ ਹੋ ਜਾਣਦੇ, ਕਿਉਂਕਿ ਸਿਮਰਜੀਤ ਸਿੰਘ ਮਾਨ ਨੇ ਮੇਰਾ ਨਾ ਪਾਣੀ ਸਾਂਭਣਾ ਤੋਂ ਮੇਰੇ ਨੂੰ ਪੁੱਤ ਚਲੇ ਗਿਆ, ਪੰਜਾਬ ਦੀ ਉਹ ਰੂਹ ਚਲੀ ਗਈ। ਉਹ ਬੋਲ ਖੇੜਿਆ ਸਾਡਾ ਪੁੱਤ ਗਿਆ ਅੱਜ, ਅਰੇ ਨੇਕਾ ਦੀਪ ਸਿੱਧੂ ਪੈਦਾ ਕਰ ਗਿਆ ਮੇਰਾ ਪੁੱਤ, ਸਾਨੂੰ ਬੁੱਢੀਆਂ ਮਾਵਾਂ ਨੂੰ ਵੀ ਦੀਪ ਸਿੱਧੂ ਬਣਾ ਗਿਆ ਮੇਰਾ ਪੁੱਤ। ਮੇਰਾ ਪੁੱਤ ਬਹੁਤ ਮਾਵਾਂ ਦਾ ਸਕੂਨ ਸੀ, ਬਹੁਤ ਭੈਣਾਂ ਦਾ ਸਰਤਾਜ ਵੀਰ ਸੀ ਉਹ। ਪੁੱਤ ਸਾਨੂੰ ਕੁਛ ਨੀ ਸੋਚਦਾ, ਕੁਛ ਨੀ ਸੋਚਦਾ ਹਾਂ ਫਿਰ ਰੱਬ, ਰੱਬ ਨੂੰ ਪਤਾ ਜਾਂ ਉਹਨੂੰ ਪਤਾ ਮੇਰੇ ਬੱਚੇ ਨੂੰ। ਸ਼ਾਮੀ ਉਦੋਂ ਪਤਾ ਲੱਗਿਆ ਐਕਸੀਡੈਂਟ ਦਾ ਨਾਂ ਹੀ ਬੜਾ ਮਾੜਾ, ਐਕਸੀਡੈਂਟ ਦਾ ਨਾਂ ਸੁਣ ਕੇ ਪਰਿਵਾਰ ਦਾ ਲੱਕ ਟੁੱਟ ਗਿਆ, ਬੁਰਾ ਹਾਲ ਹੋ ਗਿਆ। ਲੇਕਿਨ ਜਿਵੇਂ ਜਿਵੇਂ ਹੌਲੀ ਹੌਲੀ ਪਤਾ ਲੱਗਦਾ ਗਿਆ, ਜਿਵੇਂ ਜਿਵੇਂ ਪੋਸਟਾਂ ਪੈ ਕੇ ਆਈਆਂ ਮੋਬਾਈਲਾਂ 'ਤੇ ਆਈਆਂ ਟੀਵੀ 'ਤੇ ਆਈਆਂ ਸਾਰਾ, ਤਾਂ ਪਤਾ ਲੱਗਿਆ ਵੀ ਐਜ ਦੀ ਸਪੋਰਟ ਦੀਪ ਸਿੱਧੂ ਦੀ ਡੈਥ ਹੋ ਗਈ। ਸਾਰਿਆ ਨਹੀਂ ਗਿਆ, ਸੁਣਿਆ ਨਹੀਂ ਗਿਆ, ਲੱਕ ਟੁੱਟ ਗਿਆ, ਬੁਰਾ ਹਾਲ ਹੋ ਗਿਆ। ਉਹਨਾਂ ਦੀ ਮੰਮੀ ਹੈ, ਦੋ ਪਿੱਛੇ ਬ੍ਰਦਰ ਹੈ, ਬੱਚੇ ਹੈ, ਉਹਨਾਂ ਦੀ ਆਪਣੀ ਮਿਸਿਜ ਹੈ, ਬੇਟੀ ਹੈ, ਜਿਹੜੇ ਕਿ ਬੰਬੇ ਰਹਿੰਦੇ ਨੇ, ਸਾਰੇ ਨੇ। ਸੰਸਕਾਰ ਸ਼ਾਮੀ 5 ਵਜੇ ਕਰਾਂਗੇ ਜੀ, ਉੱਥੋਂ ਲੈ ਕੇ ਡੈੱਡ ਬੋਡੀ ਚੱਲੇ ਹੋਏ ਨੇ, ਸ਼ਾਹ ਬਾਗ ਬਾਰਕੰਡਾ ਨਿਕਲ ਆਏ ਨੇ, ਕੈਂਡੀਡੇਟ ਤੱਕ ਪਹੁੰਚ ਜਾਣਗੇ, ਕਰਾਂਗੇ ਸੰਸਕਾਰ। ਨਹੀਂ ਪਹਿਲਾਂ ਅਦਾਕਾਰਾ ਨਹੀਂ ਸੀਗਾ, ਪਹਿਲਾਂ ਇੱਕ ਚੋਟੀ ਦਾ ਵਕੀਲ ਸੀਗਾ, ਐਡਵੋਕੇਟ ਸੀਗਾ ਬੰਬੇ ਦੇ ਵਿੱਚ। ਪੂਨੇ ਤੋਂ ਉਹਨਾਂ ਨੇ ਆਪਣਾ ਲਾ ਕੀਤਾ, ਪੂਨੇ ਵੀ ਮੈਂ ਛੱਡ ਕੇ ਆਇਆ ਉਹਨਾਂ ਨੂੰ ਸਫਾਈ ਸਕਾਲ ਦਿੱਤੀ, ਜਿੱਥੇ ਉਹਨਾਂ ਨੇ ਲਾ ਕੀਤਾ। ਲਾ ਕਰਨ ਤੋਂ ਬਾਅਦ ਉਹ ਬੰਬੇ ਚਲੇ ਗਏ, ਬੰਬੇ ਉਹਨਾਂ ਨੇ ਆਪਣੀ ਪੂਰੀ ਪ੍ਰੈਕਟਿਸ ਕੀਤੀ ਵਧੀਆ, ਨਾਮੀ ਵਕੀਲਾਂ 'ਚ ਨਾਂ ਬੋਲਦਾ, ਅੱਜ ਵੀ ਬੋਲਦਾ ਉੱਥੇ, ਬੰਬੇ ਰਹਿੰਦਾ ਸੀਗਾ, ਇੱਥੇ ਵੀ ਆਉਂਦਾ ਸੀਗਾ, ਮਿਲਣ ਗਿਲ ਰਹਿੰਦਾ ਸੀ ਇੱਥੇ ਆ ਕੇ, ਉੱਥੇ ਵੀ ਜਾਂਦਾ ਸੀਗਾ। ਉਸ ਤੋਂ ਬਾਅਦ ਉੱਥੋਂ ਬੰਬੇ ਤੋਂ ਸੰਨੀ ਦਿਓਲ ਪਰਿਵਾਰ ਦੇ ਨਾਲ ਉਹਦਾ ਪਿਆਰ ਪੈ ਗਿਆ, ਸਾਰਾ ਕੁਝ ਘਰ ਵਰਗੀ ਗੱਲ ਹੋ ਗਈ, ਪਰਿਵਾਰਕ, ਉਹ ਵੀ ਜੱਟ ਇਹ ਵੀ ਜੱਟ। ਹੁਣ ਤੋਂ ਬਾਅਦ ਉਹ ਅਦਾਕਾਰਾ 'ਚ ਪੈ ਗਿਆ, ਅਦਾਕਾਰਾ 'ਚ ਉਹਨੇ ਆਪਣੀਆਂ ਫਿਲਮਾਂ ਬਣਾਈਆਂ, ਪੰਜਾਬੀ ਫਿਲਮਾਂ ਬਣਾਉਂਦਿਆਂ ਬਣਾਉਂਦਿਆਂ ਆਹ ਸਾਡਾ ਸੰਘਰਸ਼ ਕਿਸਾਨੀ ਸ਼ੁਰੂ ਹੋ ਗਿਆ, ਇਹ ਹੋ ਗਿਆ। ਇਹਦੇ 'ਚ ਉਹ ਇੱਕ
ਕਿਸਾਨ ਦਾ ਪੁੱਤ ਹੁੰਦੇ ਹੋਏ ਉਹਨੂੰ ਇਸ ਗੱਲ ਦੀ ਬੜੀ ਛਿਲਕ ਲੱਗੀ। ਲੱਗਣ ਤੋਂ ਬਾਅਦ ਉਹ ਕਿਸਾਨੀ ਅੰਦੋਲਨ 'ਚ ਪੈ ਗਿਆ ਔਰ ਕਿਸਾਨੀ ਅੰਦੋਲਨ ਜੋ ਕੁਝ ਉਹਨੇ ਕੀਤਾ ਜੋ ਉਹਨੇ ਕੀਤਾ ਉਹ ਸਭ ਨੂੰ ਪਤਾ ਜੱਗ ਜ਼ਾਹਿਰ ਹੈ। ਸੋਚ ਬਹੁਤ ਉੱਚੀ ਤੇ ਵੱਡੀ ਸੀਗੀ, ਇੱਕ ਬੜਾ ਸਾਫ ਦਿਲ ਤੇ ਦਿਲਦਾਰ ਬੰਦਾ ਸੀਗਾ। ਮਨ ਦੇ ਵਿੱਚ ਕੋਈ ਕਿਸੇ ਵਾਸਤੇ ਹੈ ਨਹੀਂ ਸੀ ਵੀ ਮੈਂ ਆ ਕਰਨਾ ਤੇ ਉਹ ਕਰਨਾ, ਹਰ ਦਾ ਨਾਲ ਮਨ ਚਹੇਤਾ ਸੀ ਸਾਰਿਆਂ ਦਾ। ਇਸ ਗੱਲ ਤੁਹਾਨੂੰ ਸਾਰੇ ਹਾਦਸਾ ਕਹਿ ਰਹੇ ਹਾਂ, ਬਾਕੀ ਜਦੋਂ ਬਾਅਦ ਚ ਹੋਏਗਾ ਕੁਛ ਨਾ ਕੁਛ ਪਤਾ ਲੱਗੇਗਾ ਵੀ ਹਾਦਸਾ ਹੋਇਆ ਜਾਂ ਕੀ ਹੋਇਆ। ਦੇਖੋ ਜੀ ਕਰਾਂਗੇ, ਜਾਂਚ ਦੀ ਮੰਗ ਵੀ ਕਰਾਂਗੇ, ਕਿਉਂ ਨੀ ਕਰਾਂਗੇ। ਇੱਕ ਵਾਰੀ ਪਹਿਲਾਂ ਜਿਹੜਾ ਹੁਣ ਸਾਡੇ ਸਿਰ ਤੇ ਪਾੜ ਡਿੱਗਿਆ ਇਹਨੂੰ ਤੇ ਨੇੜੇ ਕਰ ਲਈਏ, ਉਸ ਤੋਂ ਬਾਅਦ ਦੇਖਾਂਗੇ। ਤਸਵੀਰਾਂ 'ਚ ਸਾਫ਼ ਤੌਰ 'ਤੇ ਦੇਖ ਸਕਦੇ ਹਾਂ ਦੀਪ ਸਿੱਧੂ ਦੀ ਦਾ ਪਾਰਥਿਵ ਸਰੀਰ ਜਿਹੜਾ ਵੈ ਉਹ ਉਸਦੇ ਭਰਾ ਦੇ ਘਰ ਪਹੁੰਚ ਚੁੱਕਾ ਵੈ ਔਰ ਲੋਕਾਂ ਦਾ ਜਿਹੜਾ ਹਜੂਮ ਹੈਗਾ ਤੁਸੀਂ ਦੇਖ ਸਕਦੇ ਹੋ, ਜਿਹੜਾ ਰਸ਼, ਜਿਹੜਾ ਏਕਤਾ ਸਿੰਘੂ ਬੋਰਡਰ 'ਤੇ ਦੇਖਣ ਨੂੰ ਮਿਲੀ ਸੀ ਉਹੀ ਕਿਤੇ ਨਾ ਕਿਤੇ ਨੌਜਵਾਨ ਇੱਥੇ ਦਿਖਾਈ ਦੇ ਰਹੇ ਨੇ। ਤੁਸੀਂ ਦੇਖ ਸਕਦੇ ਹੋ ਵੱਡੇ ਪੱਧਰ 'ਤੇ ਨੌਜਵਾਨ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ। ਹਰ ਸ਼ਖਸ ਇਸ ਵੇਲੇ
ਦੀਪ ਸਿੱਧੂ ਦਾ ਅੰਤਿਮ ਦਰਸ਼ਨ ਕਰਨ ਵਾਸਤੇ ਬੇਕਰਾਰ ਹੈਗਾ ਵਾ, ਔਰ ਹਰ ਕੋਈ ਸੱਚ ਚਾਹੁੰਦਾ ਹੈ ਕਿ ਮੈਂ ਆਪਣੇ ਦੀਪ ਭਰਾ ਨੂੰ, ਦੀਪ ਬਾਈ ਨੂੰ ਆਖਰੀ ਵਾਰ ਜ਼ਰੂਰ ਦੇਖ ਲਵਾਂ। ਦੇਖ ਸਕਦੇ ਨਾਰੇਬਾਜ਼ੀ ਜਿੰਦਾਬਾਦ।
Palestine!
ਸਾਡੀ ਨੂੰ ਮਾਰਦੀ ਜੋ ਹਿਜਾਬ ਨੂੰ ਬੈਨ ਨਹੀਂ ਕਰਦੇ ਉਹ ਚੁੰਨੀਆਂ ਤਾਂ ਹੀ ਆਉਣਗੇ ਫਿਰ ਚੁੰਨੀਆਂ ਤੋਂ ਗਾਂ ਵੱਧ ਕੇ ਹੱਥ ਪੱਗਾਂ ਨੂੰ ਉਹ ਪਾਉਣਗੇ ਉਹ ਚੰਗੇ ਨਹੀਂ ਉਹ ਹੋ ਸਕਦੇ ਜੋ ਹੋਂਦ ਸਾਡੀ ਨੂੰ ਮਾਰਦੀ ਇਹ ਆਖਰੀ ਮੌਕਾ ਪੰਜਾਬੀ ਹੋ ਤੁਸੀਂ ਚੰਗੀ ਤਰ੍ਹਾਂ ਹੋ ਜਾਣਦੇ ਕਿਉਂਕਿ ਸਿਮਰਜੀਤ ਸਿੰਘ ਮਾਨ ਨੇ ਮੇਰਾ ਨਾ ਪਾਣੀ ਸਾਂਭਣਾ ਤੋਂ ਮੇਰੇ ਨੂੰ ਪੁੱਤ ਚਲੇ ਗਿਆ ਪੰਜਾਬ ਦੀ ਉਹ ਰੂਹ ਚਲੀ ਗਈ ਉਹ ਬੋਲ ਕਿਹੜਿਆ ਸਾਡਾ ਪੁੱਛ ਗਿਆ ਅੱਜ ਅਰੇ ਨੇਕਾ ਦੀਪ ਸਿੱਧੂ ਪੈਦਾ ਕਰ ਗਿਆ ਮੇਰਾ ਪੁੱਤ ਸਾਨੂੰ ਬੁੱਢੀਆਂ ਮਾਵਾਂ ਨੂੰ ਵੀ ਦੀਪ ਸਿੱਧੂ ਬਣਾ ਗਿਆ ਮੇਰਾ ਪੁੱਤ ਬਹੁਤ ਮਾਵਾਂ ਦਾ ਸਕੂਨ ਸੀ ਬਹੁਤ ਭੈਣਾਂ ਦਾ ਸਰਤਾਜ ਵੀਰ ਸੀ ਉਹ ਪੁੱਤ ਸਾਨੂੰ ਕੁਛ ਨੀ ਸੋਚਦਾ ਫਿਰ ਰੱਬ ਨੂੰ ਪਤਾ ਜਾਂ ਉਹਨੂੰ ਪਤਾ ਮੇਰੇ ਬੱਚੇ ਨੂੰ
ਸ਼ਾਮੀ ਉਦੋਂ ਪਤਾ ਲੱਗਿਆ ਐਕਸੀਡੈਂਟ ਦਾ ਨਾਂ ਹੀ ਬੜਾ ਮਾੜਾ ਐਕਸੀਡੈਂਟ ਦਾ ਨਾਂ ਸੁਣ ਕੇ ਪਰਿਵਾਰ ਦਾ ਲੱਕ ਟੁੱਟ ਗਿਆ ਬੁਰਾ ਹਾਲ ਹੋ ਗਿਆ ਲੇਕਿਨ ਜਿਵੇਂ ਜਿਵੇਂ ਹੌਲੀ ਹੌਲੀ ਪਤਾ ਲੱਗਦਾ ਗਿਆ ਜਿਵੇਂ ਜਿਵੇਂ ਪੋਸਟਾਂ ਪੈ ਕੇ ਆਈਆਂ ਮੋਬਾਈਲਾਂ 'ਤੇ ਆਈਆਂ ਟੀ ਵੀ 'ਤੇ ਆਈਆਂ ਸਾਰਾ ਤਾਂ ਪਤਾ ਲੱਗਿਆ ਵੀ ਐਜ ਦੀ ਸਪੋਰਟ ਦੀਪ ਸਿੱਧੂ ਦੀ ਡੈਥ ਹੋ ਗਈ ਸਾਰਿਆਂ ਨਹੀਂ ਗਿਆ ਸੁਣਿਆ ਨਹੀਂ ਗਿਆ ਲੱਕ ਟੁੱਟ ਗਿਆ ਪੂਰਾ ਹਾਲ ਹੋ ਗਿਆ ਉਹਨਾਂ ਦੀ ਮੰਮੀ ਹੈ ਦੋ ਪਿੱਛੇ ਬ੍ਰਦਰ ਹੈ ਬੱਚੇ ਹੈ ਉਹਨਾਂ ਦੀ ਆਪਣੀ ਮਿਸਜ ਹੈ ਬੇਟੀ ਹੈ ਜਿਹੜੇ ਕਿ ਬੰਬੇ ਰਹਿੰਦੇ ਨੇ ਆ ਰਹੇ ਨੇ ਸੰਸਕਾਰ ਸ਼ਾਮੀ 5 ਵਜੇ ਕਰਾਂਗੇ ਜੀ ਉੱਥੋਂ ਲੈ ਕੇ ਡੈੱਡ ਬੋਡੀ ਚੱਲੇ ਹੋਏ ਨੇ ਸ਼ਾਹਬਾਦ ਬਾਰਕੰਡਾ ਨਿਕਲ ਆਏ ਨੇ ਘੰਟੇ ਡੇਢ ਤੱਕ ਪਹੁੰਚ ਜਾਣਗੇ ਕਰਾਂਗੇ ਸੰਸਕਾਰ ਨਹੀਂ ਪਹਿਲਾਂ ਅਦਾਕਾਰਾ ਨਹੀਂ ਸੀਗਾ ਪਹਿਲਾਂ ਇੱਕ ਚੋਟੀ ਦਾ ਵਕੀਲ ਸੀਗਾ ਐਡਵੋਕੇਟ ਸੀਗਾ ਬੰਬੇ ਦੇ ਵਿੱਚ ਪੂਨੇ ਤੋਂ ਉਹਨਾਂ ਨੇ ਆਪਣਾ ਲਾ ਕੀਤਾ ਪੂਨੇ ਵੀ ਮੈਂ ਛੱਡ ਕੇ ਆਇਆ ਉਹਨਾਂ ਨੂੰ ਸਫਾਈ ਸਕਾਲ ਦਿੱਤੀ ਜਿੱਥੇ ਉਹਨਾਂ ਨੇ ਲਾ ਕੀਤਾ ਲਾ ਕਰਨ ਤੋਂ ਬਾਅਦ ਉਹ ਬੰਬੇ ਚਲੇ ਗਏ ਬੰਬੇ ਉਹਨਾਂ ਨੇ ਆਪਣੀ ਪੂਰੀ ਪ੍ਰੈਕਟਿਸ ਕੀਤੀ ਵਧੀਆ ਨਾਮੀ ਵਕੀਲਾਂ 'ਚ ਨਾਂ ਬੋਲਦਾ ਅੱਜ ਵੀ ਬੋਲਦਾ ਉੱਥੇ ਬੰਬੇ ਰਹਿੰਦਾ ਸੀਗਾ ਇੱਥੇ ਵੀ ਆਉਂਦਾ ਸੀਗਾ ਮਿਲਣ ਗਿਲ ਰਹਿੰਦਾ ਸੀ ਇੱਥੇ ਆ ਕੇ ਉੱਥੇ ਵੀ ਜਾਂਦਾ ਸੀਗਾ ਉਸ ਤੋਂ ਬਾਅਦ ਉੱਥੋਂ ਬੰਬੇ ਤੋਂ ਸੰਨੀ ਦਿਓਲ ਪਰਿਵਾਰ ਦੇ ਨਾਲ ਉਹਦਾ ਪਿਆਰ ਪੈ ਗਿਆ ਸਾਰਾ ਕੁਝ ਘਰ ਵਰਗੀ ਗੱਲ ਹੋ ਗਈ ਪਰਿਵਾਰਕ ਉਹ ਵੀ ਜੱਟ ਇਹ ਵੀ ਜੱਟ ਹੁਣ ਤੋਂ ਬਾਅਦ ਉਹ ਅਦਾਕਾਰਾ 'ਚ ਪੈ ਗਿਆ ਅਦਾਕਾਰਾ 'ਚ ਉਹਨੇ ਆਪਣੀਆਂ ਫਿਲਮਾਂ ਬਣਾਈਆਂ ਪੰਜਾਬੀ ਫਿਲਮਾਂ ਬਣਾਉਂਦਿਆਂ ਬਣਾਉਂਦਿਆਂ ਆਹ ਸਾਡਾ ਸੰਘਰਸ਼ ਕਿਰਸਾਨੀ ਸੰਘਰਸ਼ ਸ਼ੁਰੂ ਹੋ ਗਿਆ ਇਹ ਹੋ ਗਿਆ ਇਹਦੇ 'ਚ ਉਹ ਇੱਕ ਕਿਸਾਨ ਦਾ ਪੁੱਤ ਹੁੰਦੇ ਹੋਏ ਉਹਨੂੰ ਇਸ ਗੱਲ ਦੀ ਬੜੀ ਚਿਲਕ ਲੱਗੀ ਲੱਗਣ ਤੋਂ ਬਾਅਦ ਉਹ ਕਿਸਾਨੀ ਅੰਦੋਲਨ 'ਚ ਪੈ ਗਿਆ ਔਰ ਕਿਸਾਨੀ ਅੰਦੋਲਨ ਜੋ ਕੁਝ ਉਹਨੇ ਕੀਤਾ ਜੋ ਉਹਨੇ ਕੀਤਾ ਉਹ ਸਭ ਨੂੰ ਪਤਾ ਜੱਗ ਜ਼ਾਹਿਰ ਹੈ ਸੋਚ ਬਹੁਤ ਉੱਚੀ ਅਤੇ ਵੱਡੀ ਸੀਗੀ ਇੱਕ ਬੜਾ ਸਾਫ਼ ਦਿਲ ਅਤੇ ਦਿਲਦਾਰ ਬੰਦਾ ਸੀਗਾ ਮਨ ਦੇ ਵਿੱਚ ਕੋਈ ਕਿਸੇ ਵਾਸਤੇ ਹੈ ਨਹੀਂ ਸੀ ਵੀ ਮੈਂ ਆਹ ਕਰਨਾ ਅਤੇ ਉਹ ਕਰਨਾ ਹਰ ਦਾ ਮਾਲ ਮਨ ਚਹੇਤਾ ਸੀ ਸਾਰਿਆਂ ਦਾ ਇਸ ਗੱਲ ਤੁਹਾਨੂੰ ਸਾਰੇ ਹਾਦਸਾ ਕਹਿ ਰਹੇ ਹਾਂ ਬਾਕੀ ਜਦੋਂ ਬਾਅਦ 'ਚ ਹੋਏਗਾ ਕੁਛ ਨਾ ਕੁਛ ਪਤਾ ਲੱਗੇਗਾ ਵੀ ਹਾਦਸਾ ਹੋਇਆ ਜਾਂ ਕੀ ਹੋਇਆ ਦੇਖੋ ਜੀ ਕਰਾਂਗੇ ਜਾਂਚ ਦੀ ਮੰਗ ਵੀ ਕਰਾਂਗੇ ਕਿਉਂ ਨਹੀਂ ਕਰਾਂਗੇ ਇੱਕ ਵਾਰੀ ਪਹਿਲਾਂ ਜਿਹੜਾ ਹੁਣ ਸਾਡੇ ਸਿਰ 'ਤੇ ਪਹਾੜ ਡਿੱਗ ਗਿਆ ਇਹਨੂੰ ਤਾਂ ਨੇੜੇ ਕਰ ਲਈ ਉਸ ਤੋਂ ਬਾਅਦ ਦੇਖਾਂਗੇ ਸਾਡੀ ਨੂੰ ਮਾਰਦੀ ਜੋ ਹਿਜਾਬ ਨੂੰ ਬੈਨ ਨਹੀਂ ਕਰਦੇ ਉਹ ਚੁੰਨੀਆਂ ਤਾਂ ਹੀ ਆਉਣਗੇ ਫਿਰ ਚੁੰਨੀਆਂ ਤੋਂ ਗਾਂ ਵੱਧ ਕੇ ਹੱਥ ਪੱਗਾਂ ਨੂੰ ਉਹ ਪਾਉਣਗੇ ਉਹ ਚੰਗੇ ਨਹੀਂ ਉਹ ਹੋ ਸਕਦੇ ਜੋ ਹੋਂਦ ਸਾਡੀ ਨੂੰ ਮਾਰਦੀ ਇਹ ਆਖਰੀ ਮੌਕਾ ਪੰਜਾਬੀ ਹੋ ਤੁਸੀਂ ਚੰਗੀ ਤਰ੍ਹਾਂ ਹੋ ਜਾਣਦੇ ਕਿਉਂਕਿ ਸਿਮਰਜੀਤ ਸਿੰਘ ਮਾਨ ਨੇ ਜਿੰਦਾਬਾਦ।
ਜੀ ਬੈਠ ਜਾਓ। ਤਸਵੀਰਾਂ 'ਚ ਸਾਫ਼ ਤੌਰ 'ਤੇ ਦੇਖ ਸਕਦੇ ਹਾਂ ਦੀਪ ਸਿੱਧੂ ਦੀ ਦਾ ਪਾਰਥਿਵ ਸਰੀਰ ਜਿਹੜਾ ਵੈ ਉਹ ਉਸਦੇ ਭਰਾ ਦੇ ਘਰ ਪਹੁੰਚ ਚੁੱਕਾ ਵੈ ਔਰ ਲੋਕਾਂ ਦਾ ਜਿਹੜਾ ਹਜੂਮ ਹੈਗਾ ਤੁਸੀਂ ਦੇਖ ਸਕਦੇ ਹੋ ਜਿਹੜਾ ਰਸ਼ ਜਿਹੜਾ ਏਕਤਾ ਸਿੰਘੂ ਬੋਰਡਰ 'ਤੇ ਦੇਖਣ ਨੂੰ ਮਿਲੀ ਸੀ ਉਹੀ ਕਿਤੇ ਨਾ ਕਿਤੇ ਨੌਜਵਾਨ ਇੱਥੇ ਦਿਖਾਈ ਦੇ ਰਹੇ ਨੇ ਤੁਸੀਂ ਦੇਖ ਸਕਦੇ ਹੋ ਵੱਡੇ ਪੱਧਰ 'ਤੇ ਨੌਜਵਾਨ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ ਹਰ ਸ਼ਖਸ ਇਸ ਵੇਲੇ ਦੀਪ ਸਿੱਧੂ ਦਾ ਅੰਤਿਮ ਦਰਸ਼ਨ ਕਰਨ ਵਾਸਤੇ ਬੇਕਰਾਰ ਹੈਗਾ ਵਾ ਔਰ ਹਰ ਕੋਈ ਸੱਚ ਚਾਹੁੰਦਾ ਹੈ ਕਿ ਮੈਂ ਆਪਣੇ ਦੀਪ ਭਰਾ ਨੂੰ ਦੀਪ ਬਾਈ ਨੂੰ ਆਖਰੀ ਵਾਰ ਜ਼ਰੂਰ ਦੇਖ ਲਵਾਂ ਤੁਸੀਂ ਦੇਖ ਸਕਦੇ ਨਾਰੇਬਾਜ਼ੀ
ਸਕਦੀ ਨਹੀਂ। ਕੋਈ ਯਾਰ ਹੁਣ ਆਪਾਂ ਹੀ ਫੜ ਲੈ ਇਹਨੂੰ ਸੋਚੀ
Thank you.
ਧੁੰਦ ਸਾਡੀ ਨੂੰ ਮਾਰਦੀ। ਜੋ ਹਿਜਾਬ ਨੂੰ ਬੈਣ ਨਹੀਂ ਕਰਦੇ ਉਹ ਚੁੰਨੀਆਂ ਤਾਂ ਹੀ ਆਉਣਗੇ, ਫਿਰ ਚੁੰਨੀਆਂ ਤੋਂ ਗਾਂ ਵੱਧ ਕੇ ਹੱਥ ਪੱਗਾਂ ਨੂੰ ਉਹ ਪਾਉਣਗੇ। ਉਹ ਚੰਗੇ ਨਹੀਂ ਉਹ ਹੋ ਸਕਦੇ ਜੋ ਹੋਂਦ ਸਾਡੀ ਨੂੰ ਮਾਰਦੀ। ਇਹ ਆਖਰੀ ਮੌਕਾ ਪੰਜਾਬੀਓ, ਤੁਸੀਂ ਚੰਗੀ ਤਰ੍ਹਾਂ ਹੋ ਜਾਣਦੇ, ਕਿਉਂਕਿ ਸਿਮਰਜੀਤ ਸਿੰਘ ਮਾਨ